जी अज आप पहुँच के खेत अपने मेरे वालों सारे वीरां नूं प्यार भरी सत श्री अकाल। अपनी गड्डी रोकने हूँ, इतने गड्डी आप रोक लें अपने इधर आप। और सामने बापूरियां तो लग रहे ने शायद रेह पाउणगे दूजा। आप अपनी इतों गड्डी तोर के लेके जाने क्योंकि फिर गलबात नहीं होनी। उम्मीद करदा सारे ठीक होवोंगे। मेरे वालों सारे नूं दुबारा प्यार भरी सत श्री अकाल। बाकी तुहानूं हुण जा के दिखाउणे अज दे कम जो अज कर रहे ने आपां ने जरेरू पाउणा। अज रब ने वधिया मौसम रख्या, सवेरे सवेरे मीह पाता। बड़े दिनों बाद रब ने जो मीह पाया, बड़ी उड़ीक सी अज दी रब दी मीह पाउण दी। जट्टां नूं तां मीह दा ब्याह जिन्ना चौ हुंदा वी अज मीह पै गया। हुण अज मीह पिया बापू का चलो रेह पाउणे जाके, कहिंदा हुण कहिंदा चलो मीह पिया होया रेह वधिया लगूगा। बाकी हुण तुहानूं दिखाउणे जाके बापू ते काला की कर रहे ने। मैं सोचा चल अज बापू दी नूना ते गेड़ा दिंदे आ। चलाउण च बड़ी वधिया आरामदायक आ इह। बापू तां कहिंदा मेरा तां इही वोल्ट आ, कहिंदा कहिंदा इसे ने मेरा वोल्ट जित्तिया सी इसे नूना ने। मैं कहा चलो वधिया बापू, अज मैं भी देखदा थोड़ी नूना का गेड़ा। ते आ सामने हुण तुहानूं दिखाउणे आ बिक्की ते बापू लग रहे ने। बिक्की सिंह उर्फ काला रेह पाउण दी तैयारी च ने। आपां नूना लाती स्टैंड ते। हुण तुहानूं दिखाउणे आ बापू रहिंदे काम उरे। आ देखो लगे पए ने। सत श्री अकाल भाई सारे वीरां नूं। सारे वीरां नूं बापू की कर रहे हो? ठंड हो रही अज मारे रेरू जा पा दिए फिर। चल वधिया भी चल वधिया। हो सामने देखो जिहड़ी ते नूना ते आया अज मैं, ओह फड़िया सामने बापू दी। बापू ये उही नूना जिहड़ी जित्ती थी बोल्ट तो, जिहड़े ने बोल्ट जित्तिया थी ना। आ मुंडा उही ने जा। मेरी गल सुना, मेरी गल सुना। जे इह तागे सिड़दा इह ऐ ना छड्डे, जानदा गाला ने किसे जीत है। जानवर बिना जानवर का पिंड नहीं खुलता है तागे। हाँ तागे सारे किठे करके बी सारे वीर ना। बापू की गल ते गौर करना। जिहड़े वीर मेरे किसानी नाल संबंधित ने, खेतीबाड़ी करदे ने, वी जिहड़े तागे ने इहनां नूं अहीं वाहण च ना सुट्टो। क्योंकि जे अहीं सुट्टोंगे इहनां ना इहनां तागियां नूं, कई वारी कोई जानवर चोगा चुगदे आउंदे हुंदे ने जदों उत्थे इहनां दे पैरां च फसा जांदे ने तागे वगैरा। ते सारे वीरां नूं मेरी इही बेनती है, जिहड़े तागे वगैरा ने इदां ना सुट्टो इह, तां जो किसे जानवर दी तुहाडे करके जान ना जावे। बापू फिर करदे आ सौदा लिया फिर मिलता जी। अच्छा ਇਹ ਤਾਂ ਉਨਾ ਚਿਰ ਉਹ ਆਇਆ ਜਿੰਨਾ ਚਿਰ ਥੈਲੇ ਚ ਆ। ਜਦ ਪਹਿਲਾਂ ਪੈਸੇ ਮਿੱਟੀ ਚ ਗਿਰਾਂਗੇ ਫਿਰ ਉਹ ਰੱਬ ਦੀ ਕਿਰਪਾ ਹੋਈ ਚੱਕਾਂਗੇ, ਮੰਗ ਕੇ ਮੈਂ ਚੱਕਣੇ ਮਿਲਣਾ। ਜਦੋਂ ਚੱਕਣੇ ਹੋਣਗੇ ਮਿਲਣਾ ਇਹਨੂੰ ਪਤਾ ਹੈ ਬਾਪੂ। ਹਾਂ ਜਹਾਂ ਪਹਿਲਾਂ ਮਿੱਟੀ ਵਿੱਚ ਗਿਰਾਂਗੇ ਬਾਪੂ। ਆ ਕੀ ਪਾ ਰਿਹਾ ਨਾਲ? ਇਹ ਪੁੱਤ ਜਿਵੇਂ ਆਪਾਂ ਖੜ ਜਾ ਪੁੱਤ ਹਲੇ ਖੜ ਜਾ, ਜਿਵੇਂ ਉਹ ਨਹੀਂ ਕਹਿੰਦੇ ਆਪਾਂ ਦਾਲ ਹੁੰਦੀ ਹੈ ਨਾਲ ਚਟਨੀ ਲੈ ਲਓ ਜਾਂ ਮਿਰਚ ਲੈ ਲਓ ਨਾਲ। ਇਹ ਸਲਾਦ ਹੈ ਤਾਂ ਫਿਰ ਇਹਦਾ ਮਤਲਬ ਇਹ ਸਲਾਦ ਹੈ। ਅੱਛਾ ਫਿਰ ਆਪਾਂ ਨੂੰ ਪਤਾ ਨਹੀਂ ਵੀ ਕੀ ਆ ਇਹ ਸਲਾਦ ਤਾਂ ਇਹਦਾ ਦੁਕਾਨਦਾਰ ਨੂੰ ਪੈਸੇ ਬਣ ਗਏ। ਆਪਾਂ ਨੂੰ ਕੁਛ ਮਰਜ਼ੀ ਕਰਕੇ ਕਿਉਂ ਨਾ ਕਹਿਣਾ, ਮਿੱਟੀ ਕਹਿਣਾ ਕੁਛ ਮਰਜ਼ੀ ਕਹਿਣਾ। ਆਪਾਂ ਤਾਂ ਇਕੱਲੇ ਆ ਬੈਠੇ ਗਰੀਬ ਜੇ ਬੰਦੇ ਪਾਉਣ ਵਾਲੇ ਆ, ਬਸ ਚਲੇ ਜਾ ਕੇ ਪਈ ਜਾਂਦੇ ਕਹੀ ਲਿਆ ਮੁੰਡਾ ਕਹੀ ਲਿਆ। ਠੰਡ ਵਧੀਆ ਹੋ ਰਹੀ ਆ ਬਹੁਤ ਸੋਹਣੀ। ਹਾਂ ਆਪਾਂ 10-12 ਥੈਲੇ ਖਣੇ ਹੋਣੇ ਨੇ। ਅੱਜ ਕਿੰਨੇ ਥੈਲੇ ਪਾਉਂਗਾ ਆਪੂ ਸਾਰੇ ਫਿਰ? ਥੈਲੇ ਤਾਂ ਟਣਿਆ ਮਾਏ ਘੱਟੋ। ਹਾਂ 10 ਤਾਂ ਚਾਹੀਦਾ, 10 ਤਾਂ ਘੱਟੋ ਘੱਟ। ਠੰਡ ਠੰਡ 'ਚ ਬਹੁਤ ਵਧੀਆ ਜੀ ਲੱਗਦਾ ਕੰਮ ਦਾ। ਹੋਰ ਤੇਰਾ ਇਹੀ ਮੈਨੂੰ ਬੁਰਾ ਲੱਗਦਾ, ਕੰਮ ਦੇ ਟਾਈਮ ਤੂੰ ਇਹਨੂੰ ਸੁੱਟ ਕੇ। ਕੰਮ ਜ਼ਰੂਰੀ ਹੈ, ਇਹ ਵੀ ਕੰਮ ਜ਼ਰੂਰੀ ਹੈ, ਟੈਨਸ਼ਨ ਲੈ ਕੇ ਮੈਂ ਕਰਨਾ।
ਇਧਰੇ ਧੁੱਪ ਜੜ ਜੂ ਵਿੱਕੀ ਮੈਨੂੰ ਤੇਰੀਆਂ ਗੱਲਾਂ ਚੰਗੀਆਂ ਜਾਂਦੀਆਂ ਇਹਨੂੰ ਪਰਾਂ ਧਰ ਕੇ ਅੰਦਰ ਜਾ ਕੇ ਤੂੰ सारे जने नूं जाके फॉलो कर लो जी नंबर दा रोबिया पारे जी टिकटॉक ते आ देखो वीडियो बापू ने पारखिया नहीं बहुत ध्यान अज सवेरे पाई है हुण एक देखो जाए हाँ जी अच्छा सवेरे हमने पाई दी वीडियो है जी 10 मिनट हुए ने एक कल पाई दी जी वीडियो आ देख लो जी ਆ ਦੇਖੋ ਜੀ ਇੱਕ ਵੀਡੀਓ ਬਹੁਤ ਵਧੀਆ ਜੀ ਬਾਪੂ ਇਹ ਕੀ ਪਾਈ ਜਾਂਦੇ ਹੋ ਉਹ ਪੁੱਤ ਪਾਉਣਾ ਕੀ ਆ ਇਹ ਤਾਂ ਅਸੀਂ ਆਉਣ ਲਿਆ ਆ ਉਹ ਤੂੰ ਛੱਡ ਦੇ ਪਿੰਡ ਆ ਆ ਜੀ ਨਾ ਪਾਉ ਫਿਰ ਬਸ ਵੀ ਨਹੀਂ ਬਸ ਆਪਣੇ ਨਾ ਪਾਈਏ ਫਿਰ ਸਾਡੀ ਵੀਡੀਓ ਚਲੋ ਜੀ ਆ ਜਾ ਮੈਂ ਹੱਥ ਮੰਦਾ ਤੇਰੇ ਮੂਹਰੇ ਰੇ ਖੜਦਾ ਆਈਡੀਆਂ ਦਾ ਫੇਰ ਕਰ ਲਈ ਤੂੰ ਬੰਦ ਭਰ ਕੇ ਉੱਠ ਜੇ ਪੜਾ ਜਾ ਇਹਦਾ ਕੰਮ ਇਹੀ ਹੁੰਦਾ ਇਹਦਾ ਬਸ ਕੰਮ ਦੇ ਟਾਈਮ ਤੈਨੂੰ ਕੱਢ ਕੇ ਖੜ ਜਾਣਾ ਹੁਣ ਮੈਂ ਆਪਦਾ ਕੰਮ ਕਰ ਰਿਹਾ ਮੈਂ ਆਹ ਮੇਰਾ ਕੰਮ ਆ ਹਾਂ ਬਾਪੂ ਇਹਨੂੰ ਮਾੜਾ ਗਲਾਸ ਧੋ ਕੇ ਦੇ ਹਜੇ ਕੰਮ ਕਰਿਆ ਨੀ ਨਿੰਬੂ ਵਾਲਾ ਪਾਣੀ ਪਹਿਲਾਂ ਹਾਂ ਬਈ ਏਦਾਂ ਹੁੰਦੀ ਆ ਖੇਤੀ ਵਿੱਚ ਕਹਿੰਦੇ ਨੇ ਲੈ ਜੱਟ ਤਾਂ ਵਿਹਲੇ ਨੇ ਜੱਟ ਕੀ ਕਰਦੇ ਨੇ ਜੱਟਾਂ ਨੂੰ ਕੀ ਕੰਮ ਨੇ ਸਵੇਰੇ ਪੈ ਗਏ ਰੋਟੀ ਖਾ ਲਈ ਪੈ ਗਏ ਹੁਣ ਬਾਪੂ ਇੱਕ ਗੱਲ ਹੋਰ ਆ ਮੈਂ ਨਾ ਥੋੜਾ ਸਰਕਾਰ ਤੇ ਮੀਡੀਆ ਤੇ ਗੱਲ ਲਾਉਣ ਲੱਗਿਆ ਸੀ ਮੈਂ ਇੱਕ ਹਾਂ ਮੂੰਹ ਚ ਪਊਗਾ ਹਜੇ ਕੀ ਹੋਇਆ ਹੱਥ ਫੇਰ ਲਾ ਕੁਛ ਨੀ ਹੁੰਦਾ ਇਹਦਾ ਪੈਂਦੀ ਰਹਿੰਦਾ ਹਾਂ ਹੈ ਬਾਪੂ ਇੱਕ ਮੈਂ ਗੱਲ ਹੋਰ ਕਰਨ ਲੱਗਿਆ ਸੀ ਜਦੋਂ ਕੋਈ ਆਪਾਂ ਚਲੋ ਹਰ ਇੱਕ ਦੀ ਆਤਮਾ ਨੂੰ ਪਰਮਾਤਮਾ ਸ਼ਾਂਤੀ ਬਖਸ਼ੇ ਜਦੋਂ ਤਾਂ ਕੋਈ ਨਾ ਫਿਲਮੀ ਐਕਟਰ ਮਰਜੇ ਉਹਨੂੰ ਬੜਾ ਮੀਡੀਆ ਵਾਲੇ ਚੱਕਣਗੇ ਬਹੁਤ ਜ਼ਿਆਦਾ ਹਾਂ ਵੀ ਅੱਜ ਉਹਦੇ ਕੁੱਤੇ ਨੇ ਰੋਟੀ ਨਹੀਂ ਖਾਧੀ ਅੱਜ ਉਹਨੇ ਇਹ ਨਹੀਂ ਕਰਿਆ ਹੈਗਾ ਕਿਸਾਨ ਮਰਦਾ ਕੋਈ ਖੁਦਕੁਸ਼ੀ ਹੁੰਦੀ ਆ ਜਾਂ ਕੁਝ ਵੀ ਮਰਦਾ ਅੰਨਦਾਤਾ ਮਰਦਾ ਕਦੇ ਆਉਂਦੀ ਆ ਖਬਰ ਵੀ ਅੱਜ ਮਰਿਆ ਲੀਡਰ ਤਾਂ ਇਹਦਾ ਹੁਣ ਦੇਖਿਆ ਕੱਲ ਆਪਣੇ ਨੇ ਮੰਨ ਕੇ ਚੱਲ ਵੀ ਆ ਗਿਆ ਫੋਨ ਦੇਖ ਲਾ ਵਿੱਚ ਇਹਨੂੰ ਕੱਟਤਾ ਪਤਾ ਕਦੋਂ ਖੜਨਗੇ ਆ ਕੇ ਜਦੋਂ ਆਪਾਂ ਚੱਕ ਲਈਆਂ ਰਫਲਾਂ ਫੇਰ ਆਉਣਗੇ ਖੜਨਗੇ ਆ ਕੇ ਜਿੰਨਾ ਜਿਹੜਾ ਆਪਾਂ ਰਫਲਾਂ ਜ਼ਿਆਦਾ ਉਹਨਾਂ ਕੋਈ ਨਹੀਂ ਆਉਂਦਾ ਹਾਂ ਉਹੀ ਆ ਵੀ ਜੇ ਤਾਂ ਦੇਖ ਜੱਟ ਦਾ ਨੁਕਸਾਨ ਹੋ ਗਿਆ ਫੇਰ ਤਾਂ ਇਹਨਾਂ ਨੇ ਆਉਣਾ ਨਹੀਂ ਹੈਗਾ ਉਰੇ ਹੁਣ ਆਪਾਂ ਆਪਣੀ ਉਹ ਕਣਕ ਖਰਾਬ ਹੋਈ ਸੀ ਕੋਈ ਆਇਆ ਹੁਣ ਜੇ ਆਪਾਂ ਨੇ ਜੀਰੀ ਪਹਿਲਾਂ ਲਾਤੀ ਜੇ ਉਰੇ ਦੇਖੇ 10 ਖੜ ਜਾਂਦੇ ਆ ਕੇ ਨਹੀਂ ਵੀ ਹਾਂ ਤੁਸੀਂ ਟਾਈਮ ਤੋਂ ਪਹਿਲਾਂ ਲਾਤੀ ਜੀਰੀ ਤੁਸੀਂ ਉਹ ਨਹੀਂ ਕਰਿਆ ਹੈਗਾ ਮੇਰੇ ਤਾਂ ਪੂਰੀ ਮਥੀ ਹੋਈ ਤੀ ਵੀ ਜੇ ਕੋਈ ਆ ਗਿਆ ਉਹਨੂੰ ਇਹੀ ਗੱਲ ਪੁੱਛਾਂਗੇ ਪਹਿਲਾਂ ਬਣਿਆ ਸਾਡੇ ਖੇਤ 'ਚ ਆ ਕੇ ਮੇਰੇ ਤਾਂ ਇਹੀ ਮਥੀ ਹੋਈ ਆਪੋ ਵੀ ਆਵੇ ਮੈਂ ਇੱਥੇ ਖੇਤ ਬੈਠਾ ਸੀ ਤਾਂ ਹੀ ਤੁਸੀਂ ਕਹਿੰਦੇ ਤੂੰ ਘਰੇ ਆ ਜਾ ਮੇਰੀ ਹੁੰਦਾ ਗੱਲ ਇੱਕ ਹਾਂ ਪੁੱਛਦਾ ਯਾਰ 3 ਸਾਲ ਹੋ ਗਏ ਪੁੱਟਾ ਪਿਆ ਨੂੰ
ਆਇਆ ਮਾਂ ਤੇਰੇ ਕੋਈ ਪਿੰਡਾਂ ਚ ਆ ਹੁਣ ਬੋਟਾ ਤੋਂ ਪਹਿਲਾਂ ਗੱਡੀ ਦੇ ਉੱਪਰ ਬਹਿ ਕੇ ਆਉਂਦੇ ਬੋਟਾ ਪੈਣ ਹਾਂ ਹਾਂ ਲੋਕ ਐ ਫਿਰਨਗੇ ਮਗ ਲਾ ਕਰਦੇ ਨੇ ਮਗਰ ਉਹਨਾਂ ਦੇ ਉਹ ਲੋਕਾਂ ਨੂੰ ਪੁੱਛੀ ਤੂੰ कहावत लोग ने सच बनाईया ने कहना वोटा वेले बापू कहते मुड़ के कहना यह सार नहीं लेंदे सही है ना एक जमे हो लीडर दे लारे अद्धे व्याहे अद्धे कुआरे ये लोगों ने बापू जी कहावत हम सब स्याण हो सू पता है भी जो कहावत पखाण बनाए हुए ने सचिया ने मुर्की भी हाथ तोड़े तो मुंह च पैनी है आपदे आप मुर्की भी नहीं पी मुंह चाहले भाई ने मेहनत करते वधिया पैसा कमाते बापू फिर अपने का मेहनत का मुल भी नहीं मिलता ना एक बार बापू ना सरकार ने एक पोस्ट कढ़ती चपड़ासी दियां कहिंदे पोस्ट च बीए पढ़े पढ़े मुंडे भी इंटरव्यू देन गए देख लो हालात देखो सरकारां दे दुबारे पवे जो कोई फिर माहौल बने बापू ए ना अपा किसी नु इत्थे दोष नहीं दे सकते अपा खुद जिम्मेवार आ इहदे मन के चलो आपा कोई काम करा रहे हां आपा काम कराउण बाद उहनू कहदे आ कि होर जी कोई सेवा पानी जद बंदे नू आपा नहीं कहता मूंह अगला बंदा की ओह करूगा ਆਪਾਂ ਤਾਂ ਉਹ ਕੰਮ ਆ ਕਹਿੰਦਾ ਆ ਬੈਲ ਮੁਝੇ ਮਾਰ ਉਹ ਕੰਮ ਆਪਾਂ ਕਰਦੇ ਆਪਾਂ ਤਾਂ ਆਪ ਪੁੱਛ ਲੈਂਦੇ ਹੋਰ ਸੇਵਾ ਪਾਣੀ ਬਾਬੂ ਮੇਰੇ ਅੱਜ ਵੀ ਮੇਰੀ ਗੱਲ ਯਾਦ ਆ ਮੈਂ ਨਾਂ ਨਹੀਂ ਲੈਂਦਾ ਉਹ 'ਚ ਕਿਸੇ ਦਾ ਦੇਖ ਲਾ ਕਹਿੰਦੇ ਭਜਨ ਬਾਜੂ ਆਏ ਬੱਟੇ ਬਾਲੇ 'ਚ ਮਾਰਨ ਵਾਸਤੇ ਹਾਂ ਉਹ ਇਹ ਗੱਲ ਆ ਵੀ ਪੰਜ ਚਾਰ ਹਜੇ ਬਣ ਕੇ ਬੱਚਾ ਕੇ ਤਾਂ ਬਾਜ ਕੇ ਬਜਣਾ ਚੱਲ ਬਾਬੂ ਜ਼ਿਆਦਾ ਜਦੋਂ ਕਿਹਾ ਮੇਰਾ ਆਪਾਂ ਪਾਸਪੋਰਟ ਕਰਾਉਣ ਗਏ ਤੇ ਹਾਂ ਕਹਿੰਦੇ ਵਿਧੀ ਬਣਾਉਣੀ ਪਊ ਕੋਈ माड़े नूं देख के करो अपने तों छोटे नूं देख के वड्डे नूं देख के आपदा झुग्गा चौड़ना कराओ ओए ताई सियाणे कहिंदे ने भी चादर देख के पैर पसारो कदे वास्ते इह ना देखो भी मेरे गुआंढी कोले जां मेरे किसे ओहदे कोले गड्डी आ मैं उहतों वड्डी लैके आवां आपदी हैसियत दे अनुसार करो जो भी करना जिहड़े आपां तों छोटे ओह भी देखो भी काम ओह भी आपदा गुजारा कर रहे ने अज जिहड़े विच देख लो बेचारे झुग्गियां झुग्गे बैठे ने ओह भी सुखी ने उहनां नूं उस चीज़ संतुष्टी उहनां नूं भी हाँ साडे कोल इन्ना हैगा आ गया मैं आ गया सरदा नहीं हैगा सरदा नहीं हैगा ਨਾ ਲੈ ਵੀ ਕਰਾ
ਪਾਤਾ ਇਧਰ ਛੇ ਥੈਲੇ ਲੈ ਕੇ ਆਏ ਤੇ ਘਰੋਂ ਆ ਇੱਕ ਥੈਲਾ ਬਚ ਗਿਆ ਇੱਧਰ ਰਹਿ ਗਿਆ ਥੋੜ੍ਹਾ ਜਿਹਾ ਇੱਥੇ ਪਾਣੀ ਘੱਟ ਆ ਵੀ ਚਲੋ ਸ਼ਾਮ ਨੂੰ ਪਵਾਂਗੇ ਕਈ ਮੇਰੇ ਗਾਇਕ ਵੀਰਾਂ ਨੇ ਜੱਟਾਂ ਨੂੰ ਨਾ ਆਹ ਵੀ ਕਾਲਾ ਵੀ ਆ ਗਿਆ ਸਾਡਾ ਚਾਹ ਲੈ ਕੇ ਤੁਹਾਨੂੰ ਪਹਿਲਾਂ ਵੀ ਕਿਹਾ ਇਤਨਾ ਵੀ ਕਾਲਾ ਜਿਹੜਾ ਇਹ ਕੰਮ ਤੋਂ ਟਲਦਾ ਇਹ ਹੁਣ ਬਹਾਨਾ ਜਿਹਾ ਮਾਰ ਖਾਣ ਨੂੰ ਪੂਰਾ ਕੰਨ ਤੇ ਲਾ ਕੇ ਨਾ ਬਹਾਨਾ ਜਿਹਾ ਕਹਿੰਦਾ ਮੇਰੀ ਤਾਂ ਕਹਿੰਦਾ ਅੱਖ 'ਚ ਕਹਿੰਦਾ ਉਹ ਪੈ ਗਿਆ ਪਤਾ ਨਹੀਂ ਕੀ ਕਹਾਂ ਤੁਸੀਂ ਪਾ ਦਿਓ ਹੁਣ ਰੇ ਪੈਕਟ ਦਾ ਲਿਆਇਆ ਤੂੰ ਵੱਡੇ ਖਾ ਲਾਂਗੇ ਭੁੱਖ ਲੱਗ ਰਹੀ ਹਾਂ ਅੱਜ ਕਾਹ ਹੋਰ ਲੈ ਗਿਫਟ ਕਰਵਾ ਸਾਬਣ ਲੱਗ ਵੀ ਕਈ ਮੇਰੇ ਗਾਇਕ ਵੀਰਾਂ ਨੇ ਜੱਟ ਨੂੰ ਨਾ ਗਾਣਿਆਂ 'ਚ ਇੰਨਾ ਕੁ ਜ਼ਿਆਦਾ ਮਸ਼ਹੂਰ ਕਰਤਾ ਕਹਿ ਲਓ ਵੀ ਕਹਿਣਗੇ ਜੱਟ ਤਾਂ ਐਸ਼ ਕਰਦਾ ਜਿਵੇਂ ਕਹਿੰਦੇ ਨੇ ਵੀ ਜਿੰਨੀ ਵੱਡਾ ਹੋਣ ਤਾਂ ਉਹਦੇ ਉੱਨੇ ਕੁ ਖਰਚੇ ਵੀ ਹੁੰਦੇ ਨੇ ਜਿੰਨਾ ਕੁ ਚਾਦਰ ਦੇਖ ਕੇ ਹਰੇਕ ਬੰਦਾ ਆਪਦੀ ਚਾਦਰ ਦੇਖ ਕੇ ਪੈਰ ਪਸਾਰਦਾ ਅਸਲ ਜੱਟ ਦੀ ਜ਼ਿੰਦਗੀ ਗਾਣਿਆਂ 'ਚ ਨਹੀਂ ਹੋਏਗੀ ਸਹੀ ਜੋ ਜ਼ਿੰਦਗੀ ਜੱਟ ਦੀ ਗਾਣਿਆਂ 'ਚ ਦਿਖਾਈ ਜਾਂਦੀ ਆ ਉਹ ਤਾਂ ਇੱਕ ਬਨਾਵਟ ਹੁੰਦੀ ਆ ਜੋ ਜੱਟ ਨੂੰ ਗਾਣਿਆਂ 'ਚ ਤੋੜ ਮਰੋੜ ਕੇ ਪੇਸ਼ ਕਰਦੇ ਨੇ ਉਹ ਤਾਂ ਬਨਾਵਟ ਹੁੰਦੀ ਆ ਅਸਲ ਜ਼ਿੰਦਗੀ ਜੱਟ ਦੀ ਜਦੋਂ ਵਾਹਣ 'ਚ ਹੁੰਦਾ ਨਾ ਖੇਤ ਉਹ ਜੱਟ ਦੀ ਅਸਲ ਜ਼ਿੰਦਗੀ ਆ ਉਹੀ ਅਸਲ ਜੱਟ ਦਾ ਪੁੱਤ ਆ ਜਿਹੜਾ ਜ਼ਮੀਨ ਨਾਲ ਜੁੜਿਆ ਜਿਵੇਂ ਕਹਿੰਦੇ ਜੱਟ ਅਤੇ ਜ਼ਮੀਨ ਦਾ ਬਹੁਤ ਗੂੜਾ ਰਿਸ਼ਤਾ ਜੱਟ ਜ਼ਮੀਨ ਨੂੰ ਆਪਦੀ ਮਾਂ ਸਮਝਦਾ ਜੱਟ ਅਤੇ ਜ਼ਮੀਨ ਦਾ ਤਾਂ ਉਹਨੂੰ ਕਹਿ ਰਿਹਾ ਨਹੀਂ ਬਹੁਤ ਗੂੜਾ ਸੰਬੰਧ ਆ ਜੱਟ ਅਤੇ ਜ਼ਮੀਨ ਦਾ ਕਈ ਮੇਰੇ ਗਾਇਕ ਵੀਰਾਂ ਨੇ ਜੱਟ ਨੂੰ ਇੰਨਾ ਕੁ ਗੀਤਾਂ 'ਚ ਉਹ ਕਰਕੇ ਵੀ ਜੱਟ ਤਾਂ ਕਹਿੰਦੇ ਜਿੱਥੇ ਪਾਬੰਦੀ ਹਥਿਆਰ ਨਹੀਂ ਹੁੰਦੀ ਉੱਥੇ ਜੱਟ ਫਾਇਰ ਕਰਦਾ ਜੱਟ ਕੋਲ ਯਾਰ ਕਿੱਥੇ ਟਾਈਮ ਆ ਫਾਇਰ ਕਰਦਾ ਮੈਨੂੰ ਅਸੀਂ ਦੱਸ ਦਿਓ ਕਿਹੜਾ ਬੰਦਾ ਕਿਹੜਾ ਜੱਟ ਹੈ ਜਿਹੜਾ ਬਿਨਾਂ ਗੱਲ ਤੋਂ ਫਾਇਰ ਕਰਦਾ ਫਿਰਦਾ ਮੈਨੂੰ ਇੱਕ ਵੀ ਦਿਖਾ ਦਿਓ ਜਿਹੜਾ ਬੰਦਾ ਬਿਨਾਂ ਗੱਲ ਤੋਂ ਫਾਇਰ ਕਰਦਾ ਫਿਰਦਾ ਜੱਟ ਜੱਟ ਤਾਂ ਉਹੀ ਜਿਹੜਾ ਆਪਦੇ ਖੇਤ ਕੰਮ ਕਰ ਰਿਹਾ ਉਹੀ ਜੱਟ ਉਹੀ ਕਿਸਾਨ ਉਹਨੂੰ ਕਹਿੰਦੇ ਨੇ ਜਿਹੜੇ ਗੀਤਾਂ 'ਚ ਨੇ ਉਹ ਤਾਂ ਬਨਾਵਟੀ ਹੁੰਦੇ ਨੇ ਜਿਹੜੀਆਂ ਗੀਤਾਂ 'ਚ ਜੋ ਗੱਲਾਂ ਬਣਾਈਆਂ ਨੇ ਉਹ ਤਾਂ ਸਭ ਬਨਾਵਟੀ ਨੇ ਇੱਕ ਸਿੰਗਰਾਂ ਨੇ ਆਪਦੀ ਪਬਲਿਸਿਟੀ ਲਈ ਕੀਤਾ ਹੋਇਆ ਸਾਰਾ ਕੁਝ ਉਹ ਜੱਟ ਹੈ ਹੀ ਨਹੀਂ ਅਸਲ 'ਚ ਉਹ ਜਿਹੜੇ ਗੀਤਾਂ 'ਚ ਲਲਕਾਰੇ ਮਾਰਦੇ ਨੇ ਉਹਦਾ ਉਹ ਕੰਮ ਆ ਗਿਆ ਜਿਵੇਂ ਗੀਤਾਂ 'ਚ ਮੈਂ ਉਹਦੇ ਇੱਕ ਰਿਪਲਾਈ ਜਿਹਾ ਬਣਾਇਆ ਹੋਇਆ ਸੀ ਉਹ 'ਤੇ ਕਹਿੰਦੇ ਗੀਤਾਂ 'ਚ ਨੇ ਜੱਟ ਮਸ਼ਹੂਰ ਕਰਤੇ ਗੱਲ ਗੱਲ 'ਤੇ ਨੇ ਕਹਿੰਦੇ ਜੱਟ ਫਾਇਰ ਕਰਦਾ ਵੀ ਕੀਤਾ ਤਾਂ ਜੱਟ ਵੀ ਮਸ਼ਹੂਰ ਕਰਕੇ ਨੇ ਵੀ ਗੱਲ ਗੱਲ 'ਤੇ ਕਹਿੰਦੇ ਨੇ ਜੱਟ ਫਾਇਰ ਕਰਦਾ ਅਸਲ ਜ਼ਿੰਦਗੀ ਜੱਟ ਦੀ ਖੇਤਾਂ 'ਚ ਆ ਅਸਲ ਜੱਟ ਉਹੀ ਆ ਜਿਹੜਾ ਖੇਤਾਂ 'ਚ ਆਪਦੇ ਖੇਤ ਨਾਲ ਮਿੱਟੀ ਨਾਲ ਮਿੱਟੀ ਹੋ ਰਿਹਾ ਜਿਵੇਂ ਕਹਿੰਦੇ ਨੇ ਦਸ ਨੌਹਾਂ ਦੀ ਕਮਾਈ ਕਰਦਾ ਦਸ ਨੌਹਾਂ ਦੀ ਕਿਰਤ ਉਹ ਹੁੰਦੀ ਆ ਜਦੋਂ ਦਸ ਨੌਹਾਂ ਦੀ ਕਿਰਤ ਉਹ ਹੁੰਦਾ ਜਦੋਂ ਕੰਮ ਕਰਦੇ ਪਸੀਨਾ ਸਿਰ ਤੋਂ ਚੂ ਕੇ ਨਾ ਪੈਰ ਦੀ ਅੱਡੀ 'ਚ ਘੱਚਮ ਝੋਲਾ ਬਣ ਜਾਏ ਜਦੋਂ ਉਹ ਹੁੰਦੇ ਦਸ ਨੌ ਦੀ ਕਮਾਈ ਉਹਨੂੰ ਕਹਿੰਦੇ ਨੇ ਅਸਲ ਕਮਾਈ ਬੰਦੇ ਦੀ ਆਹ ਹੁਣ ਦੇਖੋ ਰੇਹ ਪਾ ਕੇ ਆਇਆ ਕਮੀਜ਼ ਦਾ ਰੰਗ ਹੈ ਜਿਹਨੂੰ ਨਿਚੋੜਾ ਨਾ ਇਹ 'ਚੋਂ ਐਂ ਮੁੜਕਾ ਲਿਕੜੂ ਮੁੜਕਾ ਇਹ ਪਾਣੀ ਨਹੀਂ ਲਿਕੜੂ ਮੁੜਕਾ ਲਿਕੜੂ ਇਹ 'ਚੋਂ ਮੁੜਕਾ ਲਿਕੜੂ ਇਹ 'ਚੋਂ ਸਾਡੀਆਂ ਜੱਟਾਂ ਦੀ ਰਫਲਾਂ ਤਾਂ ਆਹ ਪਈਆਂ ਨੇ ਆਹ ਦੇਖ ਲਓ ਜੱਟਾਂ ਦੀ ਰਫਲਾਂ ਆਹ ਤੇ ਰਫਲਾ ਅਸਲ ਜੱਟਾਂ ਦੀ ਆਹ ਆਹ ਰਫਲਾ ਜੱਟ ਦੀ ਤਾਂ ਇਹ ਨੇ ਜੱਟਾਂ ਦੀ ਇਹਨਾਂ ਨਾਲ ਫਾਇਰ ਕਰਦਾ ਖੇਤਾਂ 'ਚ ਜੱਟ ਜਾਂ ਉਹ ਪਈ ਆ ਜੱਟ ਦੀ ਦਨਾਲੀ ਸੋ ਮੇਰੀ ਹੀ ਗੁਜ਼ਾਰਿਸ਼ ਹੈ ਵੀ ਜੱਟਾਂ ਨੂੰ ਇੰਨਾ ਕੁ ਨਾ ਉਹ ਕਰੋ ਕਿਉਂਕਿ ਕੁਝ ਕੁ ਅਨਸਰਾਂ ਨੇ ਜੱਟ ਨੂੰ ਬਦਨਾਮ ਇੰਨਾ ਕੁ ਜ਼ਿਆਦਾ ਕਰਤਾ ਜੱਟ ਕੋਲ ਕਿੱਥੇ ਆ ਟਾਈਮ ਨਾਲੇ ਫਾਇਰ ਕਰਨ ਕਹਿੰਦਾ ਜੱਟ ਹੱਸਦਾ ਏ ਜੱਟ ਰੋਂਦਾ ਏ ਕਹਿੰਦਾ ਜੱਟ ਹੱਸਦਾ ਏ ਜੱਟ ਰੋਂਦਾ ਏ ਕਈਆਂ ਦੇ ਢੇਡੇ ਭਰਦਾ ਏ ਪਰ ਆਪੇ ਭੁੱਖਾ ਸੌਂਦਾ ਏ ਉਹੀ ਆ ਵੀ ਜੱਟ ਹਾਲਾਤ ਅਤੇ ਜੱਟ ਦੇ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਜੱਟ ਰੋਂਦਾ ਹੋਇਆ ਵੀ ਹੱਸਦਾ ਆਪਦੇ ਦੀ ਮੇਰੇ ਨਾਲ ਕੀ ਬਣ ਰਿਹਾ ਇਹ ਵੀ ਮੈਂ ਮੇਰੀ ਸਾਡੇ ਖੇਤ 'ਚ ਉੱਗੀ ਹੋਈ ਫਸਲ ਸਾਨੂੰ ਦੁਬਾਰਾ ਮਹਿੰਗੇ ਮੁੱਲ 'ਤੇ ਮਿਲੇ ਜਾ ਕੇ ਜਿਹੜੀ ਅਸੀਂ ਖੇਤਾਂ 'ਚ ਉਗਾਉਂਦੇ ਹਾਂ ਜਿਹੜੇ ਤਾਂ ਅਸੀਂ ਜਿਹੜੀ ਫਸਲ ਨੂੰ ਵੱਧ ਲੱਗ ਜੇ ਵੇਚਣ ਉਹਨੂੰ ਕੋਈ ਪੁੱਛਦਾ ਨਹੀਂ ਮੰਡੀ 'ਚ ਅਸੀਂ ਜੱਟ ਉਹਨੂੰ ਘਟਾ ਦੇਣ ਵੀ ਆਹ ਥੋੜ੍ਹੀ ਥੋੜ੍ਹੀ ਲਾਈ ਹੈ ਉਸਦਾ ਰੇਟ ਕਹਿਣਗੇ ਨਹੀਂ ਯਾਰ ਇਹਦਾ ਰੇਟ ਮਿਲੂਗੀ ਆਹ ਹਾਲਾਤ ਹੋ ਰਹੇ ਨੇ ਕਿਉਂਕਿ ਮੈਨੂੰ ਦੁੱਖ ਹੁੰਦਾ ਇਹਨਾਂ ਗੱਲਾਂ ਦਾ ਜਦੋਂ ਮੈਂ ਕੋਈ ਗਾਣਾ ਸੁਣਦਾ ਨਾ ਜੱਟਾਂ 'ਤੇ ਲਾਇਆ ਹੁੰਦਾ ਜਦੋਂ ਵੀ ਜਿੱਥੇ ਹੁੰਦੀ ਆ ਮੈਂ ਤਾਂ ਗਾਣਾ ਸਪੱਸ਼ਟ ਕਹਿਣਾ ਗਾਣਾ ਕਿਹੜਾ ਜਿੱਥੇ ਹੁੰਦੀ ਆ ਪਾਬੰਦੀ ਹਥਿਆਰ ਦੀ ਨਹੀਂ ਉੱਥੇ ਜੱਟ ਫਾਇਰ ਕਰਦਾ ਆਹ ਗਾਣਾ ਇਹੋ ਜਿਹਾ ਕਿਹੜਾ ਜੱਟ ਯਾਰ ਮੈਨੂੰ ਇੱਕ ਗਾਣਾ ਦਿਖਾ ਦਿਉ ਜਿਹੜਾ ਕਹਿੰਦਾ ਵੀ ਮੈਂ ਠਾਣੇ ਵਿੱਚ ਜਾ ਕੇ ਫਾਇਰ ਕਰਕੇ ਆਇਆ ਉਹਦਾ ਕਿਉਂਕਿ ਜਿਹੜੇ ਕਰਦੇ ਨੇ ਉਹਦੇ ਹਲੀ ਉਹਨਾਂ ਦੇ ਜਿਹੜੇ ਅੱਗੇ ਰਿਜ਼ਲਟ ਹੁੰਦੇ ਨੇ ਮਾੜੇ ਲਿਖੜਦੇ ਨੇ ਕਿਉਂਕਿ ਆਪਾਂ ਕਿਸੇ ਨੂੰ ਵੀ ਬਦਨਾਮ ਨਹੀਂ ਕਰ ਸਕਦੇ ਬਿਨਾਂ ਗੱਲ ਤੋਂ
क्योंकि थोनू नहीं पता भी मेरी उम्र कोई ज़्यादा नहीं हैगी, मेरी उम्र भी 28-29 साल की है, मेरी उम्र के मुंडे या मेरे तो छोटे जिहड़े अज दी हजे नवें आपदे सिंगरां नूं फैन ओह मानदे ने ना, आदर्श मानदे ने, जे ओह उहनां नूं गलत राह ते पाउणगे तां इहदी आउण वाली पीढ़ी है खत्म हो जाणी, अपनी नौजवान पीढ़ी आ। गुरु साहिबां ने आपां नूं जिहड़े इह हथियार बख्शे ते गरीबां दी राखी वास्ते बख्शे दित्ते सी, ना कि इहनां दा दिखावा करन लई, क्योंकि कुछ हैगे ने जिन्हां कोले हैगा भी आ ਉੱਪਰ ਦਿਖਾਵਾ ਨਹੀਂ ਕਰਦੇ, ਇਹਦਾ ਕੋਈ ਸ਼ਰਿਆਮ ਉਹ ਨਹੀਂ ਕਰਦੇ ਹੈਗੇ, ਕਿਉਂਕਿ ਇਸ ਚੀਜ਼ ਨੂੰ ਮੇਰੀ ਬੇਨਤੀ ਵੀ ਇਹਨੂੰ ਕੋਈ ਮੇਰੀ ਗੱਲ ਨੂੰ ਮੈਂ ਕਿਸੇ 'ਤੇ ਲਾ ਕੇ ਨਹੀਂ ਕਹਿ ਰਿਹਾ, ਮੈਂ ਸਿਰਫ ਜੱਟ ਨੂੰ ਕਹਿ ਰਿਹਾ ਵੀ ਜੱਟ ਨੂੰ ਨਾਮ ਦੇ ਨਾਮ ਕਰੋ, ਕਿਉਂਕਿ ਜੱਟ ਦਾ ਪਹਿਲੀ ਬਦਨਾਮ ਹੋਇਆ ਪਿਆ, ਜੱਟ ਨੂੰ ਨਾ ਇੰਨਾ ਗੀਤਾਂ 'ਚ ਬਦਨਾਮ ਕਰੋ। ਕਹਿੰਦਾ ਬੜੀ ਮਾੜੀ ਜੂਨ ਜਾਰੋ ਜੱਟ ਦੀ ਬਣਾਈ ਹੈ, ਜੱਟ ਪੱਲੇ ਇਕੱਲੀ ਮਾਰ ਕਰਜ਼ੇ ਦੀ ਆਈ ਹੈ। ਜਿਵੇਂ ਹੁਣ ਫਸਲ ਪੱਕੀ ਪਈ ਹੁੰਦੀ ਹੈ ਜੱਟ ਦੀ, ਉੱਧਰੋਂ ਰੱਬ ਆ ਜਾਂਦਾ ਚੜ੍ਹ ਕੇ, ਉਸ ਟਾਈਮ ਜੱਟ ਦੱਸੋ ਕੀ ਕਰਦਾ? ਕਹਿੰਦਾ ਬੜੀ ਮਾੜੀ ਜੂਨ ਜਾਰੋ ਜੱਟ ਦੀ ਬਣਾਈ ਹੈ, ਜੱਟ ਪੱਲੇ ਇਕੱਲੀ ਮਾਰ ਕਰਜ਼ੇ ਦੀ ਆਈ ਹੈ। ਕਹਿੰਦਾ ਉੱਤੋਂ ਰੱਬ ਹੋਇਆ ਵੈਰੀ, ਉਸ ਟਾਈਮ ਰੱਬ ਵੀ ਜੱਟ ਦਾ ਵੈਰੀ ਬਣ ਜਾਂਦਾ ਆ ਕੇ। ਜੱਟ ਦੀ ਫਸਲ ਪੱਕੀ ਹੁੰਦੀ ਆ, ਮੀਂਹ ਗੜੇ ਪੈਂਦੇ ਨੇ, ਆਹ ਤੁਹਾਨੂੰ ਤੁਸੀਂ ਪਿੱਛੇ ਦੇਖੀ ਸੀ ਨਾ ਵੀ ਕਿਵੇਂ ਚਿੱਠੀਆਂ ਕਰਦੇ ਤੇ ਵਾਹਣ। ਕਹਿੰਦਾ ਉੱਤੋਂ ਰੱਬ ਹੋਇਆ ਵੈਰੀ, ਪੰਮ ਪਲ ਪਲ ਡਰਦਾ, ਮੇਰਾ ਨਾਮ ਪਰਮਜੀਤ ਆ, ਪਰਮਜੀਤ ਪਲ ਪਲ ਡਰਦਾ। ਕਹਿੰਦਾ ਗੀਤਾਂ 'ਚ ਨੇ ਜੱਟ ਮਸ਼ਹੂਰ ਕਰਦੇ, ਗੱਲ ਗੱਲ 'ਤੇ ਨੇ ਕਹਿੰਦੇ ਜੱਟ ਫੈਰ ਕਰਦਾ। ਤਾਂ ਜੱਟ ਨੂੰ ਉਹੀ ਮਸ਼ਹੂਰ ਕਰ ਰਿਹਾ ਗੀਤਾਂ 'ਚ ਵੀ, ਗੱਲ ਗੱਲ 'ਤੇ ਮਸ਼ਹੂਰ ਕਰ ਰਿਹਾ ਵੀ ਫੈਰ ਕਰਦਾ। ਉਹ ਭਰਾਵਾ ਕੱਪੜੇ ਵਾਲਾਂ ਤੂੰ ਮਿੰਟ ਬਾਅਦ ਦੇ ਕੇ ਗੇੜਾ ਤੈਨੂੰ ਆ ਜਾਂਦਾ। ਹੋਰ ਬਾਕੀ ਹੁਣ ਕੁਝ ਗੱਲਾਂ ਬਾਪੂ ਦੀਆਂ ਸੁਣਾਉਂਦੇ ਹਾਂ, ਕਿਉਂਕਿ ਮੈਂ ਵੀ ਐਡਾ ਕੋਈ ਉਹ ਨਹੀਂ ਹੈਗਾ, ਜੋ ਜਿੰਨਾ ਕੁ ਮੇਰੇ ਮਨ 'ਚ ਹੁੰਦਾ ਹਾਲਾਤਾਂ ਦੇ ਅਕੋਰਡਿੰਗ ਮੈਂ ਇੰਨਾ ਕੁ ਲਿਖ ਲੈਂਦਾ। ਜੱਟਾਂ ਦੇ ਦਨਾਲੀਆਂ ਪਈਆਂ ਨੇ, ਸਿੰਪਲ ਜੇ ਬੰਦੇ ਆ, ਖੇਤਾਂ 'ਚ ਰਹਿੰਦੇ ਹਾਂ, ਖੇਤੀ ਸਾਡਾ ਧੰਦਾ, ਜਿਵੇਂ ਕਹਿੰਦੇ ਸਿੰਪਲ ਜਿਹਾ ਬੰਦਾ, ਖੇਤੀ ਸਾਡਾ ਧੰਦਾ,